ਜ਼ਰਾ ਸੋਚ ਕੇ ਦੇਖੋ ਕੀ ਹੁੰਦਾ ਹੋਵੇਗਾ ਜਦੋਂ ਆਪਣੇ ਹੀ ਧਰਮ ਦਾ ਗ੍ਰੰਥ ਪੜ੍ਹਨਾ ਜਾਂ ਕੋਲ ਰੱਖਣਾ ਸਿੱਧੀ ਮੌਤ ਦੀ ਸਜ਼ਾ ਬਣ ਜਾਵੇ। 18ਵੀਂ ਸਦੀ ਦੇ ਪੰਜਾਬ ਦਾ ਉਹ ਦੌਰ ਚੇਤੇ ਕਰੋ ਜਦੋਂ ਖਾਲਸੇ ਨੂੰ ਆਪਣੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਰਹਿਣ ਲਈ ਮਜਬੂਰ ਹੋਣਾ ਪਿਆ। ਇਹ ਕੋਈ ਆਮ ਸੰਘਰਸ਼ ਤਾਂ ਸੀ ਹੀ ਨਹੀਂ। ਇਹ ਉਹ ਮਾਹੌਲ ਸੀ ਨਾ ਜਿੱਥੇ ਇੱਕ ਪੂਰੀ ਦੀ ਪੂਰੀ ਕੌਮ ਦੀ ਪਛਾਣ ਨੂੰ ਜੜੋਂ ਖਤਮ ਕਰਨ ਦਾ ਪੂਰਾ ਮਨਸੂਬਾ ਬਣ ਚੁੱਕਾ ਸੀ। ਸਿੱਖਾਂ ਦੇ ਸਿਰਾਂ ਤੇ ਬਕਾਇਦਾ ਇਨਾਮ ਰੱਖੇ ਗਏ ਸੀ। ਬਚਾਅ ਦੀ ਕੀਮਤ ਬਹੁਤ ਹੀ ਵੱਡੀ ਸੀ। ਚਾਰੇ ਪਾਸੇ ਬਸ ਖੂਨ ਖਰਾਬਾ ਤੇ ਯੋਜਨਾਬੱਧ ਤਰੀਕੇ ਨਾਲ ਨਸਲਕੁਸ਼ੀ ਦਾ ਦੌਰ ਚੱਲ ਰਿਹਾ ਸੀ। ਹੁਣ ਆਪਾਂ ਗੱਲ ਕਰਦੇ ਹਾਂ ਉਸ ਦੌਰ ਦੀ ਜਿਸ ਨੂੰ ਆਪਾਂ ਮਿਟਾਈ ਗਈ ਪਛਾਣ ਦਾ ਯੁੱਗ ਕਹਿ ਸਕਦੇ ਹਾਂ। ਦੇਹਧਾਰੀ ਗੁਰੂਆਂ ਦੀ ਪਰੰਪਰਾ ਤੋਂ ਬਾਅਦ ਮੁਗਲ ਸਾਮਰਾਜ ਦੇ ਜ਼ੁਲਮ ਇੱਕਦਮ ਤੇਜ਼ ਹੋ ਗਏ। ਆ ਤਾਰੀਖਾਂ ਦੇਖੋ, 1710 ਵਿੱਚ ਹੁਕਮ ਆਉਂਦਾ ਹੈ ਕਿ ਹਿੰਦੂ ਆਪਣੀ ਦਾੜੀ ਮੁੰਨਾਉਣ ਤਾਂ ਜੋ ਸਿੱਖਾਂ ਦੀ ਪਛਾਣ ਹੋ ਸਕੇ। ਫਿਰ 1716 ਵਿੱਚ ਫਰੁਖਸੀਅਰ ਦਾ ਸਿੱਧਾ ਫਰਮਾਨ ਆ ਗਿਆ, ਸਿੱਖਾਂ ਨੂੰ ਮਾਰ ਦਿਓ ਜਾਂ ਧਰਮ ਬਦਲ ਦਿਓ। ਤੇ 1726 ਤੱਕ ਆਉਂਦੇ ਜ਼ਕਾਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਤੇ ਇਨਾਮਾਂ ਦੀ ਝੜੀ ਲਾ ਦਿੱਤੀ। ਖਾਲਸੇ ਸਾਹਮਣੇ ਸੱਚਮੁੱਚ ਪਹਾੜ ਜਿੱਡੀਆਂ ਚੁਣੌਤੀਆਂ ਖੜੀਆਂ ਸੀ। ਪਰ ਕਮਾਲ ਦੀ ਗੱਲ ਦੇਖੋ, ਇੱਕ ਪਾਸੇ ਮੁਗਲ ਸਾਮਰਾਜ ਦੀ ਬੇਰਹਿਮ ਰਣਨੀਤੀ ਹੈ, ਸਿੱਖਾਂ ਨੂੰ ਮਾਰਨਾ, ਪਵਿੱਤਰ ਗ੍ਰੰਥ ਸਾੜਨਾ ਤੇ ਹਰਮੰਦਰ ਸਾਹਿਬ ਜਾਣ ਦੇ ਰਾਹ ਬੰਦ ਕਰਨੇ। ਪਰ ਦੂਜੇ ਪਾਸੇ ਖਾਲਸੇ ਦੀ ਰਣਨੀਤੀ ਕੀ ਹੈ? ਜੰਗਲਾਂ ਵਿੱਚ ਰਹਿ ਕੇ ਵੀ ਚੜ੍ਹਦੀ ਕਲਾ, ਭੁੱਖਮਰੀ ਵਿੱਚ ਉਬਲੇ ਹੋਏ ਪੱਤਿਆਂ ਨੂੰ ਵੀ ਹਰਾ ਪੁਲਾਓ ਕਹਿਣਾ। ਇਹ ਕੋਈ ਛੋਟੀ ਗੱਲ ਨਹੀਂ ਹੈ, ਇਹ ਤਾਂ ਇੱਕ ਬਹੁਤ ਹੀ ਸ਼ਾਨਦਾਰ ਮਨੋਵਿਗਿਆਨਿਕ ਜਿੱਤ ਸੀ। ਇੱਥੋਂ ਸ਼ੁਰੂ ਹੁੰਦਾ ਹੈ ਸਾਡਾ ਅਗਲਾ ਪੜਾਅ, ਸਦੀਵਤਾ ਵੱਲ ਪੁੱਲ। ਹੁਣ ਇੱਥੇ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ, ਜਦੋਂ ਜੀਵਤ ਅਗਵਾਈ ਕਰਨ ਵਾਲੇ ਗੁਰੂ ਸਾਹਿਬਾਨ ਨਹੀਂ ਰਹੇ ਤਾਂ ਧਰਮ ਦਾ ਭਵਿੱਖ ਕਿਵੇਂ ਬਚੇਗਾ? 1708 ਦਾ ਉਹ ਇਤਿਹਾਸਿਕ ਮੋੜ ਯਾਦ ਕਰੋ ਜਦੋਂ 10ਵੇਂ ਪਾਤਸ਼ਾਹ ਨੇ ਗੁਰਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪੀ। ਇਸ ਫੈਸਲੇ ਨੇ ਲਿਖਤੀ ਗ੍ਰੰਥ ਦੀ ਸੰਭਾਲ ਨੂੰ ਹੋਂਦ ਦਾ ਸਭ ਤੋਂ ਜ਼ਰੂਰੀ ਹਿੱਸਾ ਬਣਾ ਦਿੱਤਾ, ਕਿਉਂਕਿ ਲਿਖਤੀ ਸ਼ਬਦ ਹੀ ਹੁਣ ਸਦੀਵੀ ਗੁਰੂ ਸਨ। ਇਸੇ ਕਰਕੇ ਦਮਦਮੀ ਬੀੜ ਦੀ ਅਹਿਮੀਅਤ ਬਹੁਤ ਵੱਡੀ ਹੈ। ਇਹ ਸਿੱਖ ਧਰਮ ਦਾ ਉਹ ਅੰਤਿਮ ਤੇ ਪ੍ਰਮਾਣਿਕ ਗ੍ਰੰਥ ਹੈ ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਵਿਖੇ ਪੂਰੀ ਤਰ੍ਹਾਂ ਜ਼ੁਬਾਨੀ ਯਾਨੀ ਆਪਣੀ ਯਾਦ ਤੋਂ ਉਚਾਰਿਆ ਸੀ। ਅਸਲ ਬੀੜ ਜੰਗਾਂ ਵੇਲੇ ਨਦੀ ਪਾਰ ਕਰਦਿਆਂ ਗੁੰਮ ਹੋ ਗਈ ਸੀ। ਮਨੁੱਖੀ ਯਾਦਦਾਸ਼ਤ ਦਾ ਇਹ ਕਾਰਨਾਮਾ ਸੱਚਮੁੱਚ ਅਦਭੁਤ ਹੈ। ਤੇ ਇਹ ਸਾਰਾ ਕਾਰਜ ਹੋਇਆ ਕਿਵੇਂ? ਇਸ ਪ੍ਰਕਿਰਿਆ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਾਣੀ ਉਚਾਰ ਰਹੇ ਸੀ। ਭਾਈ ਮਣੀ ਸਿੰਘ ਜੀ ਨੇ ਮੁੱਖ ਲਿਖਾਰੀ ਵਜੋਂ ਇੱਕ ਪੁੱਲ ਦਾ ਕੰਮ ਕੀਤਾ ਤੇ ਬਾਬਾ ਦੀਪ ਸਿੰਘ ਜੀ ਨੇ ਕਾਗਜ਼ ਤੇ ਸਿਆਹੀ ਵਰਗੀਆਂ ਜ਼ਰੂਰੀ ਚੀਜ਼ਾਂ ਦਾ ਪ੍ਰਬੰਧ ਕੀਤਾ। ਬਸ ਇੱਥੋਂ ਹੀ ਭਾਈ ਮਣੀ ਸਿੰਘ ਜੀ ਦੇ ਮੋਢਿਆਂ ਤੇ ਇਸ ਪ੍ਰਮਾਣਿਕ ਵਿਰਾਸਤ ਦੀ ਰਾਖੀ ਦੀ ਅਸਲ ਨੀਂਹ ਰੱਖੀ ਗਈ। ਚਲੋ ਹੁਣ ਆਪਾਂ ਦੇਖਦੇ ਹਾਂ ਵਿਰਾਸਤ ਦੇ ਨਿਰਮਾਤਾ ਦੇ ਇਸ ਅਹਿਮ ਸਫ਼ਰ ਨੂੰ। ਗੱਲ 1716 ਦੀ ਹੈ। 1708 ਤੋਂ ਬਾਅਦ ਖਿੰਡਰ ਚੁੱਕੀ ਵਿਰਾਸਤ ਨੂੰ ਲੱਭਣਾ ਕੋਈ ਖਾਲਾ ਜੀ ਦਾ ਵਾਲਾ ਨਹੀਂ ਸੀ। ਮਾਤਾ ਸੁੰਦਰੀ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ, 10ਵੇਂ ਪਾਤਸ਼ਾਹ ਦੀਆਂ ਖਿੰਡੀਆਂ ਹੋਈਆਂ ਰਚਨਾਵਾਂ ਨੂੰ ਲੱਭਣ ਦੀ। ਉਹਨਾਂ ਨੇ ਦਿਨ-ਰਾਤ ਇੱਕ ਕਰਕੇ ਗੁੰਮ ਹੋਏ ਖਰੜੇ, ਯੁੱਧ ਦੀਆਂ ਕਵਿਤਾਵਾਂ ਤੇ ਬਾਣੀਆਂ ਨੂੰ ਲੱਭਿਆ, ਜੋ ਬਾਅਦ ਵਿੱਚ ਦਸਮ ਗ੍ਰੰਥ ਦੇ ਰੂਪ ਵਿੱਚ ਸਾਡੇ ਸਾਹਮਣੇ ਆਇਆ। ਤੇ ਉਹ ਸਿਰਫ ਵਿਦਵਾਨ ਹੀ ਨਹੀਂ ਸੀ, ਇੱਕ ਬਹੁਤ ਹੀ ਸੂਝਵਾਨ ਆਗੂ ਵੀ ਸੀ। 1721 ਦੀ ਗੱਲ ਹੈ, ਜਦੋਂ ਤਤ ਖਾਲਸਾ ਤੇ ਬੰਦਈ ਖਾਲਸਾ ਵਿਚਕਾਰ ਆਪਸੀ ਟਕਰਾਅ ਵਾਲੇ ਹਾਲਾਤ ਬਣ ਗਏ ਸੀ। ਉਸ ਵੇਲੇ ਉਹਨਾਂ ਨੇ ਹਰਮੰਦਰ ਸਾਹਿਬ ਦਾ ਪ੍ਰਬੰਧ ਸੰਭਾਲਿਆ। ਪਵਿੱਤਰ ਸਰੋਵਰ ਵਿੱਚ ਪਰਚੀਆਂ ਪਾ ਕੇ ਇਸ ਵਿਵਾਦ ਨੂੰ ਇੰਨੀ ਸਿਆਣਪ ਨਾਲ ਹੱਲ ਕੀਤਾ ਕਿ ਪੂਰੀ ਕੌਮ ਟੁੱਟਣ ਤੋਂ ਬਚ ਗਈ। ਅਤੇ ਹੁਣ ਇੱਕ ਬਹੁਤ ਹੀ ਖਾਸ ਹਿੱਸਾ, ਬੌਧਿਕ ਕਿਲਾ। ਉਸ ਭਿਆਨਕ ਦੌਰ ਵਿੱਚ ਭਾਈ ਸਾਹਿਬ ਦੀ ਦੂਰਅੰਦੇਸ਼ੀ ਦੇਖੋ। ਇੱਕ ਬਹੁਤ ਹੀ ਡੂੰਗੀ ਸੋਚ ਉਭਰੀ। ਮੁਗਲ ਕਿਤਾਬਾਂ ਤਾਂ ਸਾੜ ਸਕਦੇ ਐ, ਪਰ ਮਨੁੱਖੀ ਗਿਆਨ ਦੀ ਲੜੀ ਨੂੰ ਨਸ਼ਟ ਕਰਨਾ ਆਸਾਨ ਨਹੀਂ, ਕਿਉਂਕਿ ਉਸ ਵੇਲੇ ਖੜੜੇ ਲੱਭ-ਲੱਭ ਕੇ ਸਾੜੇ ਜਾ ਰਹੇ ਸੀ। ਸੋ ਧਿਆਨ ਸਿਰਫ ਕਾਗਜ਼ ਬਚਾਉਣ ਤੋਂ ਹਟ ਕੇ ਇੱਕ ਅਜਿਹਾ ਜੀਵੰਤ ਬੌਧਿਕ ਢਾਂਚਾ ਬਣਾਉਣ ਵੱਲ ਹੋ ਗਿਆ ਜਿਸ ਨੂੰ ਕੋਈ ਅੱਗ ਨਹੀਂ ਸਾੜ ਸਕਦੀ। ਇਹ ਬੌਧਿਕ ਢਾਂਚਾ ਕੰਮ ਕਿਵੇਂ ਕਰਦਾ ਸੀ? ਇਸ ਦੇ 3 ਮੁੱਖ ਕਦਮ ਸੀ। ਪਹਿਲਾ, ਅਰਥ ਯਾਨੀ ਸ਼ਬਦਾਂ ਦੇ ਡੂੰਘੇ ਅਰਥ ਸਮਝਣਾ। ਦੂਜਾ, ਉਥਾਨਿਕਾ, ਬਾਣੀ ਉਚਾਰੇ ਜਾਣ ਦਾ ਇਤਿਹਾਸਿਕ ਪ੍ਰਸੰਗ ਅਤੇ ਕਹਾਣੀਆਂ ਸਾਹਮਣੀਆਂ। ਤੇ ਤੀਜਾ, ਵਿਦਵਾਨਾਂ ਨੂੰ ਤਿਆਰ ਕਰਕੇ ਦੂਰ-ਦੂਰ ਤੱਕ ਭੇਜਣਾ। ਇਹ ਸਿਰਫ ਪੜ੍ਹਾਈ ਲਿਖਾਈ ਨਹੀਂ ਸੀ, ਇਹ ਧਰਮ ਦੀ ਰਾਖੀ ਲਈ ਬਣਾਈ ਗਈ ਇੱਕ ਪੱਕੀ ਬੌਧਿਕ ਰੱਖਿਆ ਪ੍ਰਣਾਲੀ ਸੀ। ਇਸੇ ਸੋਚ ਵਿੱਚੋਂ ਜਨਮ ਹੋਇਆ ਮਸ਼ਹੂਰ ਗਿਆਨੀ ਸੰਪਰਦਾ ਦਾ, ਇੱਕ ਅਜਿਹੀ ਮੌਖਿਕ ਪਰੰਪਰਾ ਜਿਸ ਨੇ ਬਾਣੀ ਦੇ ਅਰਥਾਂ ਨੂੰ ਲੋਕਾਂ ਦੇ ਦਿਲਾਂ ਦਿਮਾਗਾਂ ਵਿੱਚ ਸਿੱਧਾ ਉੱਕਰ ਦਿੱਤਾ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਸੀ ਕਿ ਜੇ ਮੁਗਲ ਪਵਿੱਤਰ ਗ੍ਰੰਥਾਂ ਨੂੰ ਨਸ਼ਟ ਵੀ ਕਰ ਦਿੰਦੇ ਤਾਂ ਵੀ ਗੁਰੂ ਦੇ ਸ਼ਬਦ ਦੀ ਆਤਮਾ ਕਦੇ ਖਤਮ ਨਹੀਂ ਸੀ ਹੋ ਸਕਦੀ। ਹੁਣ ਆਪਾਂ ਪਹੁੰਚਦੇ ਹਾਂ ਇਸ ਸਫ਼ਰ ਦੇ ਆਖਰੀ ਅਤੇ ਸਭ ਤੋਂ ਅਹਿਮ ਪੜਾਅ ਤੇ, ਮਹਾਨ ਕੁਰਬਾਨੀ। ਇੱਥੇ ਆ ਕੇ ਬੌਧਿਕ ਵਿਰੋਧ ਦਾ ਸਿੱਧਾ ਸਾਹਮਣਾ ਹਕੂਮਤ ਦੀ ਬੇਰਹਿਮੀ ਨਾਲ ਹੁੰਦਾ ਹੈ।
1738 ਵਿੱਚ ਇੱਕ ਬਹੁਤ ਹੀ ਖਤਰਨਾਕ ਸਾਜ਼ਿਸ਼ ਰਚੀ ਗਈ। ਭਾਈ ਮਨੀ ਸਿੰਘ ਜੀ ਨੇ ਦੀਵਾਲੀ ਤੇ ਸਿੱਖਾਂ ਨੂੰ ਇਕੱਠਾ ਕਰਨ ਲਈ 5000 ਰੁਪਏ ਟੈਕਸ ਦੇਣਾ ਮੰਨ ਲਿਆ। ਪਰ ਜ਼ਕਰੀਆ ਖਾਨ ਤੇ ਦੀਵਾਨ ਲਖਪਤ ਰਾਏ ਦੀ ਨੀਅਤ ਮਾੜੀ ਸੀ, ਉਹ ਹਮਲਾ ਕਰਨਾ ਚਾਹੁੰਦੇ ਸੀ। ਜਦੋਂ ਭਾਈ ਸਾਹਿਬ ਨੂੰ ਪਤਾ ਲੱਗਾ ਤਾਂ ਉਹਨਾਂ ਤੁਰੰਤ ਸੁਨੇਹੇ ਭੇਜ ਕੇ ਸੰਗਤ ਨੂੰ ਰੋਕ ਦਿੱਤਾ। ਹੁਣ ਇਕੱਠਾ ਨਹੀਂ ਹੋਇਆ ਤਾਂ ਟੈਕਸ ਵੀ ਇਕੱਠਾ ਨਹੀਂ ਹੋਇਆ। ਇਸੇ ਬਹਾਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਸਲ ਵਿੱਚ ਉਹਨਾਂ ਨੇ ਸੰਗਤ ਦੀ ਜਾਨ ਬਚਾਉਣ ਲਈ ਆਪਣੀ ਜਾਨ ਦਾਅ ਤੇ ਲਾ ਦਿੱਤੀ ਸੀ। ਲਾਹੌਰ ਦੇ ਵਿੱਚ ਕਾਜ਼ੀ ਦੇ ਸਾਹਮਣੇ ਖੜ ਕੇ ਦਿੱਤਾ ਗਿਆ ਉਹਨਾਂ ਦਾ ਜਵਾਬ ਸੁਣਨ ਵਾਲਾ ਹੈ। ਉਹਨਾਂ ਕਿਹਾ, ਇੱਕ ਰਾਜਾ ਸਿੱਖ ਦੀ ਜਾਨ ਜ਼ਰੂਰ ਲੈ ਸਕਦਾ ਹੈ, ਪਰ ਉਸ ਦਾ ਧਰਮ ਜਾਂ ਬੰਦਗੀ ਦਾ ਹੱਕ ਨਹੀਂ ਖੋ ਸਕਦਾ। ਜਦੋਂ ਉਹਨਾਂ ਨੂੰ ਇਸਲਾਮ ਕਬੂਲਣ ਲਈ ਕਿਹਾ ਗਿਆ ਤਾਂ ਉਹਨਾਂ ਨੇ ਬੜੀ ਬੇਬਾਕੀ ਨਾਲ ਸਾਫ਼ ਇਨਕਾਰ ਕਰ ਦਿੱਤਾ। ਫਿਰ ਜੋ ਸਜ਼ਾ ਸੁਣਾਈ ਗਈ ਉਸ ਸੁਣ ਕੇ ਹੀ ਰੂਹ ਕੰਬ ਜਾਂਦੀ ਹੈ। ਬੰਦ ਕੱਟਣਾ। ਲਾਹੌਰ ਦੇ ਨਖਾਸ ਚੌਂਕ ਵਿੱਚ ਸਰੀਰ ਦਾ ਹਰ ਇੱਕ ਜੋੜ ਵੱਖ ਕਰਨ ਦਾ ਹੁਕਮ। ਮੁਗਲਾਂ ਦਾ ਮਕਸਦ ਸਿਰਫ ਜਾਨ ਲੈਣਾ ਨਹੀਂ ਸੀ, ਸਗੋਂ ਇੰਨੀ ਭਿਆਨਕ ਸਜ਼ਾ ਦੇ ਕੇ ਲੋਕਾਂ ਦੇ ਦਿਲਾਂ ਵਿੱਚ ਦਹਿਸ਼ਤ ਬਿਠਾਉਣਾ ਸੀ। ਪਰ ਸ਼ਹਾਦਤ ਦੇ ਉਸ ਪਲ ਜੋ ਹੋਇਆ, ਉਹ ਇਤਿਹਾਸ ਵਿੱਚ ਕਿਤੇ ਨਹੀਂ ਮਿਲਦਾ। ਜਦੋਂ ਜਲਾਦ ਨੇ ਸਿੱਧਾ ਗੁੱਟ ਤੋਂ ਟੱਕ ਲਾਉਣਾ ਸ਼ੁਰੂ ਕੀਤਾ ਤਾਂ ਭਾਈ ਸਾਹਿਬ ਨੇ ਰੋਕ ਕੇ ਕਿਹਾ, ਉਂਗਲਾਂ ਤੋਂ ਸ਼ੁਰੂਆਤ ਕਰ। ਉਹਨਾਂ ਨੇ ਯਾਦ ਕਰਵਾਇਆ ਕਿ ਇਹ ਉਹੀ ਉਂਗਲਾਂ ਦੇ ਜੋੜ ਨੇ ਜਿਨ੍ਹਾਂ ਨੇ ਪਵਿੱਤਰ ਗ੍ਰੰਥਾਂ ਨੂੰ ਲਿਖਣ ਲਈ ਕਲਮ ਫੜੀ ਸੀ। ਇਹ ਪਲ ਸੱਚਮੁੱਚ ਰੌਂਗਟੇ ਖੜੇ ਕਰ ਦਿੰਦਾ ਹੈ ਤੇ ਦੱਸਦਾ ਹੈ ਕਿ ਅਧਿਆਤਮਕ ਤਾਕਤ ਕਿੰਨੀ ਅਡੋਲ ਹੁੰਦੀ ਹੈ। ਸਰੀਰ ਦੇ ਜੋੜ ਕੱਟੇ ਜਾ ਰਹੇ ਸੀ, ਅਕੈ ਤੇ ਅਸਹਿ ਦਰਦ ਸੀ, ਪਰ ਉਹ ਪੂਰੀ ਸ਼ਾਂਤੀ ਨਾਲ ਸੁਖਮਣੀ ਸਾਹਿਬ ਦਾ ਪਾਠ ਕਰਦੇ ਰਹੇ। ਇਹ ਕੋਈ ਆਮ ਸ਼ਹਾਦਤ ਨਹੀਂ ਸੀ ਜੀ, ਇਹ ਤਾਂ ਹਕੂਮਤ ਦੀ ਬੇਰਹਿਮੀ ਉੱਤੇ ਸਿੱਖ ਧਰਮ ਦੀ ਇੱਕ ਮੁਕੰਮਲ ਅਤੇ ਆਤਮਿਕ ਜਿੱਤ ਸੀ। ਇਸਨੇ ਦੁਨੀਆ ਨੂੰ ਦੱਸ ਦਿੱਤਾ ਕਿ ਸੱਚੇ ਵਿਸ਼ਵਾਸ ਨੂੰ ਕੋਈ ਹਥਿਆਰ ਨਹੀਂ ਤੋੜ ਸਕਦਾ। ਅੰਤ ਵਿੱਚ ਆਪਾਂ ਸਭ ਲਈ ਇੱਕ ਬਹੁਤ ਹੀ ਡੂੰਘਾ ਸਵਾਲ ਹੈ, ਜੇਕਰ ਉਸ ਮਹਾਨ ਲਿਖਾਰੀ ਦੇ ਸਰੀਰਕ ਜੋੜ ਕੱਟ ਵੀ ਦਿੱਤੇ ਗਏ ਤਾਂ ਉਹਨਾਂ ਵੱਲੋਂ ਬਣਾਇਆ ਗਿਆ ਆਤਮਿਕ ਸੰਬੰਧ ਇੰਨਾ ਅਟੁੱਟ ਕਿਵੇਂ ਰਿਹਾ? ਸੋਚਣ ਵਾਲੀ ਗੱਲ ਹੈ ਨਾ। ਉਹਨਾਂ ਦੀ ਇਸ ਮਹਾਨ ਕੁਰਬਾਨੀ ਨੇ ਆਉਣ ਵਾਲੀਆਂ ਸਦੀਆਂ ਲਈ ਪੂਰੇ ਧਰਮ ਦੇ ਬੌਧਿਕ ਅਤੇ ਅਧਿਆਤਮਿਕ ਵਿਰਸੇ ਨੂੰ ਹਮੇਸ਼ਾ ਲਈ ਅਮਰ ਕਰ ਦਿੱਤਾ। ਉਮੀਦ ਹੈ ਕਿ ਇਸ ਕਥਾ ਨੇ ਇਤਿਹਾਸ ਦੇ ਇਸ ਪੰਨੇ ਨੂੰ ਹੋਰ ਡੂੰਘਾਈ ਨਾਲ ਸਮਝਣ ਵਿੱਚ ਮਦਦ ਕੀਤੀ ਹੋਵੇਗੀ। ਫਿਲਹਾਲ ਇਜਾਜ਼ਤ ਦਿਓ।